हेलो, मेरा नाम रजिंदर निज्जर है। मैं रेडिंग तो रहना, तो मैं पैदा होया सीगा 1930 मुल्तान। तो उदों जो पाकिस्तान बनया सी उदों 14-15 साल का सी। तो मेरे फादर इंस्पैक्टर स्कूलों के होंगे सी, तो एजुकेशन डिपार्टमेंट, तो साडे कौम जट हैगी, तो निज्जर जट। तो अस पाकिस्तान होंगे सके धनुआ पिंड, तो उतों शिफ्ट हुए थे फिर इंडिया। तो फादर वाले इस चीज़ का ज्ञान सीगा, उन्होंने उन्होंने बहुत सारे फसाद आपस लोगों बचाए कि ना सिख जमया तो ना मरिया, तो ना ही मुसलमान जमया तो ना मुसलमान ही मरिया। ये रूहानी होंगे ने, जिस्मानी नहीं है। तो इस करके 2000 का मजमा आया सी धनुआ ने अटैक कर, उस ही पिंड से नकोदर अराइया का। तो जो उन्होंने समझाया कि असी जट्टा ने मरना, तुसी अराइया ने, तो जे कुछ दुश्मनी हैगी तो कढ़ लो, तो आए से एक नंबर के दुश्मन बन के, तो गए एक नंबर के दोस्त बन के। तो उन्होंने जहरदार ने कहा भी इन्हों की राखी रखनी है, इन्होंने कोई किसी किस्म का नुकसान ना हो। इदा की गल पहले ही हुई है कि आम तौर पर लोगों ने एक दूसरे को बहुत मारिया है। तो ये तुहानू अगे जाके दसांगा भी क्यों होया सीगा। इसका श्री राम कृष्ण बलदेव जी ने इसका जिक्र किया कि कलयुग जिहदे को सत होएगा उही बचेगा। सत ते सच च फर्क हैगा। सच वो हुंदा जिहड़ा दो अखां नज़र आवे, जिहड़ा पछाणिया जावे। जिदा हुण फसाद आदमी मरे ने, तो लोग कह देंदे जी हिंदू मर गए जी, सिख मर गए जी, तो फलाने मर गए, तो होर मुसलमान मर गए, तो आ होया वो होया। लेकिन मन की तीजी अख कहती हैगी कि सिख का रूहानी रूप हैगा, ये ना जमया तो मरेगा, मरिया क्या कि जातों के लोग जमते ने, तो जातों के लोग ही मरते ने। तो इस करके जोड़ा हैगा ये दुनिया हैगी जातों की हैगी, ये मजहबी की क्रम मजहबी रूपों के घर नहीं है। मजहबी रूपों के घर है जिदा गुरुद्वारे हुए, मस्जिद हुई, उत्थे जड़ा ना उत्थे मुसलमान आपस निबड़ते हैं, गुरुद्वारे च सिख, मंदरां च हिंदू, तो बाहर जी दुनिया है ये कौम कबीलिया की हैगी। तो इस करके बाइबल भी नाले सतगुरु नानक देव जी ने इस चीज़ को प्रगट किया है कि बियो बीज पत लै गए अब क्यों उगवे दाल, यानी कि जेडे अपने लोग अपना बीज नहीं भुले वो पत लैके आए, जिदा असी पत लैके आए थे जदों जोड़े हमला आवर से अराई, उन्होंने दसिया सी जट्टा ने मरना तो तुसी अराइया ने, तो ना ही मुसलमान पैदा होया, तो ना ही सिख, ना सिख मरना ये चढ़ाई च ना मुसलमान। जे कोई कौम च दुश्मनी हैगी अराइया के जट्टा च, हूँ बड़ा सोहना मौका कट लो। तो फिर उन्होंने जो समझाया कि तिने जोड़े लीडर से लाले से लालिया की शरारत थी, तो फिर इन्ना खुश होया कहिंदा कि चलो आपां लाहौर चलीए तबादला रुकाइए। तो जोड़े 2000 के आदमी इकट्ठे किए थे, उन्होंने सारे किया इन्हें खबरदार कोई नुकसान होया इन्हों की राखी रखनी है, तो उन्होंने रखी भी। इस केंद्र कि अल्लाह जोड़े प्यार जोड़ा आदमी दोस्त बनता है वो अपने कौमी रिश्तेदार नालों चंगा होंदा है। तो उन्होंने बहुत सारिया लिखिया से अपने आर्टिकल, उन्होंने कोई गल सुनता नहीं सी कि इंडिया जोड़ा है लोग कहते भी ये फायदा की होएगा। तो ये जोड़ा है रब का जोड़ा ना हों मुफ्त मिलता, इनू मुफ्त देगा, ये कोई तुलना नहीं कर सकता दुनियावी दौलत न, जिन्होंने ये मिले वो बड़ा व्डा शाह होंगे है। तो इस करके वो शाह सन, तो उन्होंने किसी ने कदर नहीं सी की।
ਪਰ ਉਹਨਾਂ ਨੇ ਕਾਫ਼ੀ ਆਪਣਾ ਜਿਹੜਾ ਸੀ ਰਿਸਰਚ ਜਿਹੜੀ ਕੀਤੀ ਹੋਈ ਸੀ ਉਹ ਇੱਕ ਰਜਿਸਟਰ 'ਚ ਲਿਖੀ ਹੋਈ ਸੀ, ਉਸ ਨੂੰ ਮੈਂ ਪੜ੍ਹ ਕੇ ਤਾਂ ਫਿਰ ਬਹੁਤ ਸੋਹਣਾ ਬਹੁਤ ਜ਼ਿਆਦਾ ਗਿਆਨ ਹਾਸਿਲ ਕੀਤਾ ਹੈਗਾ। ਇਹ ਉਹਨਾਂ ਦੀ ਬਦੌਲਤ ਹੈਗਾ। ਬਾਕੀ ਅਕਾਲ ਪੁਰਖ ਵੀ ਦਿੰਦਾ ਹੈਗਾ ਜੇ ਤੁਹਾਡੀ ਖੁਆਇਸ਼ ਹੋਵੇ, ਜੇ ਖੁਆਇਸ਼ ਨਹੀਂ ਹੈਗੀ ਤਾਂ ਉਹ ਐਵੇਂ ਨਹੀਂ ਸਿੱਟਦਾ ਮੂਹਰੇ। ਅਤੇ ਦਿਲ ਸਾਫ਼ ਹੋਣਾ ਚਾਹੀਦਾ ਅਤੇ ਨਾ ਖੁਆਇਸ਼ ਹੋਣੀ ਚਾਹੀਦੀ ਹੈਗੀ। ਅਤੇ ਮੈਂ ਇੱਥੇ ਜਦੋਂ ਆਇਆ ਸੀ 1957 'ਚ ਆਇਆ ਸੀ ਬੀ ਐੱਸ ਸੀ ਕਰਕੇ ਪੰਜਾਬ ਜਲੰਧਰ ਦੋਬਾ ਕੋਲਜ ਤੋਂ। ਅਤੇ ਇੱਥੇ ਆ ਕੇ ਫਿਰ ਮੈਂ ਪਾਰਟ ਟਾਈਮ ਪੜ੍ਹਿਆ ਅਤੇ ਐੱਮ ਐੱਸ ਸੀ ਕੀਤੀ 1963-64 'ਚ। ਅਤੇ ਫਿਰ ਮੈਂ ਕੰਮ ਕੀਤਾ ਅਤੇ ਬਾਅਦ ਵਿੱਚ ਮੈਂ ਐਜ਼ ਏ ਲੈਕਚਰਰ ਗਾਣਾ ਚਲਾ ਗਿਆ ਸੀ ਉੱਥੇ। 69-83 ਅਸੀਂ 14 ਸਾਲ ਲਾਏ ਅਤੇ ਉੱਥੇ ਹੀ ਆਪਣੇ ਪੇਰੈਂਟਸ ਨੂੰ ਮੰਗਵਾ ਲਿਆ ਸੀਗਾ ਅਤੇ ਉਹ ਨਾਲ ਰਹੇ ਅਤੇ ਫਾਦਰ ਉੱਥੇ ਗੁਜ਼ਰ ਗਏ ਸੀ ਗਾਣੇ 'ਚ 1980 'ਚ। ਅਤੇ ਉਹਨਾਂ ਦੀ ਯਾਦ ਵਿੱਚ ਮੈਂ ਫਿਰ ਲਿਖਦਾ ਰਿਹਾ ਕਾਫ਼ੀ। ਅਤੇ ਫਿਰ ਮੈਂ ਇੱਥੇ ਆ ਕੇ ਬਹੁਤ ਸਾਰੇ ਆਰਟੀਕਲ ਲਿਖੇ, ਫਿਰ ਉਹਨਾਂ ਨੂੰ ਇੱਕ ਕਿਤਾਬ ਦੇ ਵਿੱਚ ਦਰਜ ਕਰ ਦਿੱਤਾ ਜਿਹਦਾ ਨਾਂ ਹੈਗਾ ਫਸਟ ਨੋਸਟਿਕ ਪ੍ਰਿੰਸੀਪਲਸ ਆਫ ਵਨ ਗੋਡ ਵਨ ਫੇਸ। ਅਤੇ ਇਸ ਵਿੱਚ ਚੈਪਟਰ ਹੈਗੇ ਨੇ, ਇਹ ਕੋਈ ਪੇਜਿਸ ਹੈਗੀ 116 ਪੇਜਿਸ, 116 ਪੇਜਾਂ ਦੀ ਹੈਗੀ। ਅਤੇ ਇਹਦੇ 'ਚ ਵੱਡੇ ਵੱਡੇ ਚੈਪਟਰ ਹੈਗੇ ਨੇ ਜਿਹੜੇ ਕਿ 20 ਹੈਗੇ ਨੇ, 20 ਹੈਗੇ ਨੇ। ਅਤੇ ਇਹਨਾਂ 'ਚ ਜਿਹੜਾ ਨਾ ਇਹ ਹੈਗਾ ਆਮ ਤੌਰ 'ਤੇ ਵੈਸਟ ਦੇ ਪੀਪਲ ਨੇ ਲਿਖਿਆ ਹੈਗਾ ਕਿ ਜਿਹੜੀ ਹੈਗੀ ਨਾ ਆਪਣੇ ਰੋਇਲ ਕਿੰਗਡਮ ਆਫ ਗੋਡ ਅਤੇ ਜਿਹੜੇ ਹੈਗੇ ਕਿੰਗਡਮ ਆਫ ਹੈਵਨ, ਇਹ ਦੋ ਵੱਖਰੀਆਂ ਨੇ। ਰਾਮ ਰਾਜੇ ਅਤੇ ਦੁਨਿਆਵੀ ਜਿਹਨੂੰ ਆਪਾਂ ਬਹਿਸ਼ਤ ਕਹੀਦਾ ਹੈਗਾ, ਉਹਦਾ ਇਹਦੇ 'ਚ ਨਖੇੜਾ ਪਿਛਲੇ ਪਾਸੇ ਦਿੱਤਾ ਹੈਗਾ। ਇਹ ਪੇਜ ਜਿਹੜਾ ਹੈਗਾ ਤੁਹਾਨੂੰ ਮੇਰੀ ਵੈਬਸਾਈਟ 'ਤੇ ਵੀ ਮਿਲ ਜਾਏਗਾ, ਵੈਬਸਾਈਟ ਦਾ ਐਡਰੈਸ ਮੈਂ ਦਿੱਤਾ ਹੋਇਆ ਹੈਗਾ। ਅਤੇ ਫਿਰ ਇਹ ਲਿਖੀ ਸੀ 1993 'ਚ, ਅਤੇ ਉਦੋਂ ਮੈਂ ਇਹਨਾਂ ਦਾ ਮਨੋਰਾ ਵੀ ਪਾਇਆ ਸੀਗਾ ਜਿਹੜਾ ਜੀਵਾਂ ਦਾ ਮਨੋਰਾ ਹੈਗਾ, ਇਸ ਤੋਂ ਵੀ ਮੈਂ ਵਿਆਖਿਆ ਕੀਤੀ ਸੀਗੀ, ਇਹਦੀ ਵੀ ਪਿਕਚਰ ਉੱਥੇ ਮਿਲ ਜਾਏਗੀ ਤੁਹਾਨੂੰ। ਫਿਰ 2007 'ਚ ਫਿਰ ਮੈਂ ਪੰਜਾਬੀ 'ਚ ਕਿਤਾਬ ਲਿਖੀ ਜਿਹਦਾ ਨਾਂ ਹੈਗਾ ਕੱਖ ਓਹਲੇ ਲੱਖ, ਕੱਖ ਓਹਲੇ ਲੱਖ। ਇਹਦਾ ਵੀ ਜਿਹੜਾ ਹੈਗਾ ਟਾਈਟਲ ਉਹਦੇ 'ਚ ਵੈਬਸਾਈਟ 'ਤੇ ਮਿਲ ਜਾਏਗਾ। ਇਹਦੇ 'ਚ ਗਣੇਸ਼ ਦੀ ਫੋਟੋ ਪਾਈ ਹੈਗੀ, ਗਣੇਸ਼ ਦਾ ਨੱਕ ਵੱਡਾ ਹੈਗਾ, ਇਸ ਦਾ ਵੱਡੇ ਨੱਕ ਦਾ ਜਿਹੜਾ ਹੈਗਾ ਕਿਉਂ ਵੱਡਾ ਨੱਕ ਹੈਗਾ ਇਹਦਾ ਸ਼ਾਇਦ ਹੀ ਕੋਈ ਦੱਸ ਸਕਦਾ ਹੈਗਾ, ਕਿਉਂ ਜਿਹੜੇ ਇਹ ਗਿਆਨ ਹੈਗਾ ਸੁਰਤੀ ਨਾਲ ਆਉਂਦਾ ਹੈਗਾ, ਕਿਤਾਬਾਂ ਪੜ੍ਹ ਕੇ ਨਹੀਂ ਆਉਂਦਾ। ਅਤੇ ਇਹ ਇੱਕ ਜਿਹੜਾ ਨਾ ਗਣੇਸ਼ ਦਾ ਨੱਕ ਵੱਡਾ ਹਾਥੀ ਦਾ ਕਿਉਂ ਲਗਾਇਆ, ਹੋਰ ਕਿਉਂ ਨਹੀਂ ਲਾ ਦਿੱਤਾ? ਇਹਦਾ ਇਹ ਹੈਗਾ ਕਿ ਜਦੋਂ ਕੋਈ ਆਦਮੀ ਸ਼ੁਭ ਕਰਮ ਕਰਨ ਜਾਂਦਾ ਉਦੋਂ ਗਣੇਸ਼ ਦੀ ਪੂਜਾ ਕਰਦਾ ਹੈਗਾ, ਜਦੋਂ ਗਣੇਸ਼ ਦੀ ਪੂਜਾ ਕਰਦਾ ਤਾਂ ਉਹਨੂੰ ਨੱਕ ਦੀ ਯਾਦ ਦਿਲਾਉਂਦੇ ਨੇ ਵੀ ਇੱਦਾਂ ਦਾ ਕੰਮ ਨਾ ਕਰੀ ਕਿ ਤੇਰਾ ਨੱਕ ਕੱਟਿਆ ਜਾਵੇ, ਖਾਨਦਾਨ ਦਾ ਨੱਕ ਨਾ ਕਟਾ ਕੇ ਆ ਜਾਈ। ਅਤੇ ਉਸ ਲਈ ਇਹ ਗਣੇਸ਼ ਦੀ ਪੂਜਾ ਕੀਤੀ ਜਾਂਦੀ ਹੈਗੀ। ਅੱਜ ਕੱਲ੍ਹ ਤੁਸੀਂ ਬ੍ਰਾਹਮਣਾਂ ਤੋਂ ਪੁੱਛੋ ਵੀ ਇਹ ਨੱਕ ਕਿਉਂ ਵੱਡਾ ਹੈਗਾ, ਉਹ ਤੁਹਾਨੂੰ ਸਟੋਰੀ ਦੱਸ ਦੇਣਗੇ, ਜਿਹੜਾ ਉਹਦਾ ਮੋਰਲ ਹੈਗਾ ਜਾਂ ਉਹਦੇ ਮਕਸਦ ਹੈਗਾ ਉਹ ਨਹੀਂ ਦੱਸਦੇ। ਅਤੇ ਤੁਹਾਨੂੰ ਇਹ ਪਤਾ ਹੀ ਹੈ ਕਿੱਦਾਂ ਛੱਜੂ ਜਿਹੜਾ ਸੀਗਾ ਆਪਣੇ ਪਾਣੀ ਭਰਦਾ ਹੁੰਦਾ, ਉਹਨੂੰ ਸੱਚੇ ਪਾਤਸ਼ਾਹ ਹਰਕ੍ਰਿਸ਼ਨ ਜੀ ਨੇ ਕਿਵੇਂ ਵਰ ਦਿੱਤਾ ਸੀ ਕਿ ਉਹਨੇ ਵੇਦਾਂ ਦੀ ਵਿਆਖਿਆ ਕਰਕੇ ਰੱਖ ਦਿੱਤੀ ਸੀਗੀ। ਇਸ ਕਰਕੇ ਜਿਹੜਾ ਇਹ ਗਿਆਨ ਹੈਗਾ ਸਿੱਖੀ ਦਾ ਗਿਆਨ ਹੈਗਾ, ਸੁਰਤੀ ਦਾ ਹੈਗਾ, ਇਹ ਕਿਤਾਬੀ ਗਿਆਨ ਨਹੀਂ ਹੈਗਾ। ਅਤੇ ਇਸ ਕਰਕੇ ਜਦੋਂ ਤੁਸੀਂ ਮੇਰੀਆਂ ਗੱਲਾਂ ਸੁਣੋਗੇ ਤੁਹਾਨੂੰ ਕਈ ਚੀਜ਼ਾਂ ਅਜੀਬ ਲੱਗਣਗੀਆਂ, ਪਰ ਤੁਸੀਂ ਉਹਦੇ 'ਤੇ ਜੇ ਵਿਆਖਿਆ ਆਪਣੀ ਸੋਚ ਵਿਚਾਰ ਕਰੋਗੇ ਤਾਂ ਤੁਹਾਨੂੰ ਬਹੁਤ ਕੁਛ ਮਿਲੇਗਾ। ਬਾਕੀ ਹੁਣ ਸ਼ੁਰੂ ਕਰਨ ਲੱਗਾ ਆਪਣੀ ਕਿਤਾਬ, ਇਹ ਜਨਰਲ ਇੰਟਰੋਡਕਸ਼ਨ ਹੈਗੀ, ਫਿਰ ਮੈਂ ਇੰਟਰੋਡਕਸ਼ਨ ਦਿਆਂਗਾ।